ਤੁਹਾਡਾ ਇੱਕ ਵਾਰੀ ਫਿਰ ਸਵਾਗਤ ਕਰਦੇ ਹਾਂ ਪ੍ਰੋਗਰਾਮ ਦੁਨੀਆ ਅੱਜ ਤੱਕ ਦੇ ਵਿੱਚ। ਔਰ ਸਾਡੀ ਗੱਲਬਾਤ ਚੱਲ ਰਹੀ ਸੀਗੀ ਘਰਾੜਿਆਂ ਦੇ ਬਾਰੇ। ਔਰ ਘਰਾੜੇ ਖੈਰ ਜਿਵੇਂ ਕਿ ਅਸੀਂ ਰਾਤ ਨੂੰ ਸੋ ਜਾਂਦੇ ਹਾਂ ਔਰ ਸਾਨੂੰ ਤਾਂ ਪਤਾ ਨਹੀਂ ਲੱਗਦਾ, ਸਾਡੇ ਹਸਬੈਂਡ ਨੂੰ, ਸਾਡੀ ਵਾਈਫ ਨੂੰ, ਸਾਡੇ ਬਜ਼ੁਰਗਾਂ ਨੂੰ ਜਾਂ ਸਾਡੇ ਬੱਚਿਆਂ ਨੂੰ ਬੜੀ ਮੁਸ਼ਕਿਲ ਆਉਂਦੀ ਹੈ। ਲੇਕਿਨ ਇੱਥੇ ਘਰ ਕੇ ਛੋਟੇ ਹੁੰਦੇ ਆ ਤੇ ਜ਼ਿਆਦਾ ਰੂਮ ਨਹੀਂ ਕਰੀ ਮਿਲਦੇ ਤੇ ਫਿਰ ਬੜਾ ਮੁਸ਼ਕਿਲ ਹੋ ਜਾਂਦਾ। ਡਾਕਟਰਾਂ ਨੇ ਬੜਾ ਈਜ਼ੀ ਵੇ ਬਣਾਤਾ ਕਿ ਅਸੀਂ ਉਹਦੀ ਹੱਡੀ ਕੱਢ ਦਿਆਂਗੇ, ਅਸੀਂ ਉਹ ਕਰ ਦਿਆਂਗੇ। ਜਿਵੇਂ ਤੁਸੀਂ ਇਹ ਗੱਲ ਦੱਸੀ ਕਿ ਇਹ ਪ੍ਰੋਬਲਮ ਕਿਸੇ ਵੀ ਟਾਈਮ ਹੋ ਸਕਦੀ ਹੈ ਤੇ ਉਹ ਫਿਰ ਹੱਡੀ ਰਾਤੋਂ ਰਾਤ ਕਿੱਦਾਂ ਵੱਧ ਗਈ। ਇਹਦਾ ਮਤਲਬ ਇਹ ਹੈ ਕਿ ਸਾਡੀ ਬੋਡੀ ਦੇ ਵਿੱਚ ਕੋਈ ਬਲੋਕੇਜ ਹੋ ਗਈ ਜਿਹਦੇ ਕਰਕੇ ਸਾਨੂੰ ਇਹ ਪ੍ਰੋਬਲਮ ਜਿਹੜੀ ਹੈ ਘਰਾੜਿਆਂ ਦੀ ਸਾਨੂੰ ਪ੍ਰੋਬਲਮ ਸ਼ੁਰੂ ਹੋ ਗਈ। ਹਾਂਜੀ, ਔਰ ਇਹਦੇ ਬਾਰੇ ਸਾਨੂੰ ਕੋਈ ਯੋਗ ਸਾਨੂੰ ਦੱਸੋਗੇ ਜਿਹਦੇ ਨਾਲ ਅਸੀਂ ਠੀਕ ਹੋ ਸਕੀਏ। ਹਾਂਜੀ, ਯੋਗਾ ਦੇ ਵਿੱਚ ਜਿਹੜਾ ਬਹੁਤ ਇਫੈਕਟਿਵ ਬਰੀਥਿੰਗ ਐਕਸਰਸਾਈਜ਼ ਹੈ ਸਨੋਰਿੰਗ ਪ੍ਰੋਬਲਮ ਨੂੰ ਦੂਰ ਕਰਨ ਲਈ, ਉਹਦਾ ਨਾਮ ਹੈ ਉਜਈ ਪ੍ਰਾਣਾਯਾਮਾ ਜੀ। ਇਹ ਸਿਰਫ ਖਰਾੜਿਆਂ ਦੀ ਪ੍ਰੋਬਲਮ ਨੂੰ ਹੀ ਦੂਰ ਕਰਨ ਦੇ ਵਿੱਚ ਹੈਲਪਫੁਲ ਨਹੀਂ ਹੈ, ਬਲਕਿ ਕਿ ਹੋਰ ਵੀ ਕਈ ਸਾਰੀਆਂ ਜਿਹੜੀਆਂ ਬਾਡੀ ਦੀ ਪ੍ਰੋਬਲਮਸ ਹੈਗੀਆਂ ਉਹਨਾਂ ਲਈ ਵੀ ਇਹ ਬਰੀਥਿੰਗ ਐਕਸਰਸਾਈਜ਼ ਬਹੁਤ ਜ਼ਿਆਦਾ ਹੈਲਪਫੁਲ ਹੈਗੀਆਂ। ਮਸਲਨ ਦੇ ਤੌਰ 'ਤੇ ਜਿਸ ਤਰ੍ਹਾਂ ਕਿਸੇ ਨੂੰ ਹਾਈ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਹੈਗੀ ਆ, ਜਾਂ ਕਿਸੇ ਨੂੰ ਸਲੀਪਿੰਗ ਡਿਸਆਰਡਰ ਹੈਗਾ ਵਾ, ਜਾਂ ਕਿਸੇ ਨੂੰ ਥਾਇਰੋਇਡ ਦੀ ਪ੍ਰੋਬਲਮ ਹੈਗੀ ਆ, ਜਾਂ ਤਾਂ ਹਾਈਪੋਥਾਇਰੋਇਡਿਜ਼ਮ ਹੈ ਜਾਂ ਹਾਈਪਰਥਾਇਰੋਇਡਿਜ਼ਮ ਹੈ, ਉਹਨਾਂ ਪ੍ਰੋਬਲਮ ਦੇ ਵਿੱਚ ਵੀ ਇਹ ਬਰੀਥਿੰਗ ਐਕਸਰਸਾਈਜ਼ ਜਿਹੜੀ ਹੈਗੀ ਹੈ ਬਹੁਤ ਹੈਲਪਫੁਲ ਹੈਗੀ ਆ। ਇਹ ਬਰੀਥਿੰਗ ਐਕਸਰਸਾਈਜ਼ ਮੈਂ ਤੁਹਾਨੂੰ ਡੈਮੋਸਟ੍ਰੇਟ ਕਰਦਾ ਹੈਗਾ ਇਹ ਕਿਸ ਤਰ੍ਹਾਂ ਕਰਨੀ ਹੈਗੀ ਆ। ਅਤੇ ਇਹ ਬਰੀਥਿੰਗ ਐਕਸਰਸਾਈਜ਼ ਜਿਹੜੀ ਹੈਗੀ ਤੁਸੀਂ ਬੈਠੇ ਹੋਏ ਕਰ ਸਕਦੇ ਹੋ, ਚੱਲਦੇ ਹੋਏ ਕਰ ਸਕਦੇ ਹੋ, ਲੇਟ ਕੇ ਵੀ ਇਹ ਬਰੀਥਿੰਗ ਐਕਸਰਸਾਈਜ਼ ਕਰ ਸਕਦੇ ਹੋ। ਜੇ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਬਰੀਥਿੰਗ ਐਕਸਰਸਾਈਜ਼ ਇਹ ਕਰੋ ਤਾਂ ਤੁਹਾਨੂੰ ਜਿਹੜੀ ਹੈਗੀ ਹੈ ਗਰੰਟਿਡ ਬਹੁਤ ਅੱਛੀ ਇਹ ਨੀਂਦ ਆਏਗੀ ਇਸ ਬਰੀਥਿੰਗ ਐਕਸਰਸਾਈਜ਼ ਕਰਨ ਦੇ ਨਾਲ। ਇਹਦੇ ਵਿੱਚ ਪਹਿਲਾਂ ਇਹ ਧਿਆਨ ਦੇਣਾ ਹੈਗਾ ਕਿ ਤੁਹਾਡਾ ਜਿਹੜਾ ਹੈਗਾ ਥਰੋਟ ਰੀਜਨ ਜਿਹੜਾ ਹੈਗਾ ਨਾ ਉਹਦੇ 'ਤੇ ਫੋਕਸ ਕਰਨਾ ਤੁਸੀਂ ਮੈਂਟਲੀ ਜੀ। ਜੇ ਤੁਸੀਂ ਥਰੋਟ ਰੀਜਨ 'ਤੇ ਫੋਕਸ ਕਰ ਲਿਆ ਤਾਂ ਇਹ ਸੋਚਣਾ ਕਿ ਜਿਹੜਾ ਤੁਹਾਡਾ ਸਾਹ ਹੈਗਾ ਉਹ ਤੁਸੀਂ ਨੱਕ ਦੀ ਬਜਾਏ ਗਲੇ ਤੋਂ ਲੈ ਰਹੇ ਹੋ, ਜਿਸ ਤਰ੍ਹਾਂ ਕਿ ਛੋਟਾ ਜਿਹਾ ਹੋਲ ਹੈ ਗਲੇ 'ਚ, ਉੱਥੋਂ ਤੁਸੀਂ ਸਾਹ ਲੈ ਰਹੇ ਹੋ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਇਹਨੂੰ ਕੰਸਟ੍ਰਿਕਟ ਕਰਨਾ, ਕੌਨਸ਼ੀਅਸਲੀ ਜਿਹੜਾ ਨਾ ਇਹਨੂੰ ਦੱਬਣਾ ਹੈਗਾ ਜੀ, ਹੱਥ ਨਾਲ ਨਹੀਂ ਦੱਬਣਾ, ਬਸ ਇਹਨੂੰ ਕੰਸਟ੍ਰਿਕਟ ਕਰਨਾ ਹੈਗਾ। ਇਹ ਸੋਚਣਾ ਕਿ ਤੁਹਾਡਾ ਕੋਈ ਗਲਾ ਦਬਾ ਰਿਹਾ ਹੈਗਾ, ਫਿਰ ਤੁਸੀਂ ਸਾਹ ਅੰਦਰ ਨੂੰ ਭਰਨਾ ਹੈ ਤੇ ਉਹ 'ਚ ਨਾ ਆਟੋਮੈਟਿਕਲੀ ਇੱਕ ਸਾਊਂਡ ਆਏਗੀ, ਠੀਕ ਹੈ ਜੀ। ਉਹ ਸਾਊਂਡ ਨੂੰ ਤੁਸੀਂ ਮੇਨਟੇਨ ਕਰਨਾ। ਮੈਂ ਤੁਹਾਨੂੰ ਦੱਸਦਾ ਕਿਸ ਤਰ੍ਹਾਂ ਸਾਊਂਡ ਆਏਗੀ। ਇਸ ਤਰ੍ਹਾਂ ਸਾਊਂਡ ਇਹ ਜਦੋਂ ਤੁਸੀਂ ਸਾਹ ਭਰਦੇ ਹੋਏ ਇਹ ਸਾਊਂਡ ਨੂੰ ਤੁਸੀਂ ਮੇਨਟੇਨ ਕਰੋਗੇ ਤਾਂ ਇਹ ਬਰੀਥਿੰਗ ਐਕਸਰਸਾਈਜ਼ ਉਜਈ ਪ੍ਰਾਣਾਯਾਮ ਕਹਿਲਾਏਗੀ, ਠੀਕ ਹੈ ਜੀ। ਜਿਸ ਤਰ੍ਹਾਂ ਕਿ ਉਸ ਤੋਂ ਬਾਅਦ ਸਾਹ ਜੇ ਰੋਕ ਸਕਦੇ ਰੋਕ ਲਓ, ਨਹੀਂ ਤਾਂ ਜੇ ਰੁਕਣਾ ਹੈਗਾ ਤਾਂ ਥੱਲੇ ਗਰਦਨ ਕਰਕੇ, ਜਦੋਂ ਛੱਡਣਾ ਤਾਂ ਲੈਫਟ ਸਾਈਡ ਛੱਡ ਦੇਣਾ। ਜੇ ਰੋਕਣਾ ਤੁਹਾਨੂੰ ਮੁਸ਼ਕਿਲ ਲੱਗਦਾ ਹੈਗਾ ਤਾਂ ਉਸੇ ਟਾਈਮ ਤੁਸੀਂ ਸਲੋਲੀ ਇਹਨੂੰ ਇੱਕਦਮ ਨਹੀਂ ਛੱਡਣਾ ਹੈਗਾ, ਸਲੋਲੀ ਇਹਨੂੰ ਛੱਡਣਾ ਹੈਗਾ, ਠੀਕ ਹੈ ਜੀ। ਇਹ ਜਿੰਨਾ ਤੁਹਾਨੂੰ ਕੰਫਰਟੇਬਲੀ ਤੁਸੀਂ ਟਾਈਮ ਸਪੈਂਡ ਕਰ ਸਕਦੇ ਹੋ ਇਨਹੇਲੇਸ਼ਨ ਹੈ। ਜ਼ਰੂਰੀ ਨਹੀਂ ਕਿ ਬਹੁਤ ਜ਼ਿਆਦਾ ਆਪਣੇ ਆਪ ਨੂੰ ਸਟੇਨ ਕਰਕੇ ਲੰਬਾ ਖਿੱਚਣਾ ਹੈਗਾ। ਜਿੰਨਾ ਤੁਸੀਂ ਕੰਫਰਟੇਬਲੀ, ਜਿੰਨਾ ਤੁਸੀਂ ਲੈਂਥਨ ਅਪ ਕਰ ਸਕਦੇ ਹੋ ਆਸਾਨੀ ਦੇ ਨਾਲ, ਉਹਨਾਂ ਤੁਸੀਂ ਇਹਨੂੰ ਕਰਨਾ ਹੈਗਾ। ਮੈਂ ਇੱਕ ਵਾਰੀ ਫਿਰ ਤੁਹਾਨੂੰ ਕਰਕੇ ਦਿਖਾਉਣਾ ਕਿ ਇਹਨੂੰ ਗਲੇ ਨੂੰ ਘੁੱਟਣਾ, ਸਾਹ ਖਿੱਚਣਾ ਹੈਗਾ, ਸਾਹ ਛੱਡਦੇ ਹੋਏ ਆਵਾਜ਼ ਨਹੀਂ ਆਉਣੀ, ਸਾਹ ਲੈਂਦੇ ਹੋਏ ਆਵਾਜ਼ ਆਉਣੀ ਚਾਹੀਦੀ ਹੈ, ਇਸ ਤਰ੍ਹਾਂ, ਠੀਕ ਹੈ। ਫਿਰ ਸਾਹ ਜਿਹੜਾ ਹੈਗਾ ਹੌਲੀ ਹੌਲੀ ਨੱਕ 'ਤੇ ਛੱਡ ਦੇਣਾ ਹੈਗਾ। ਇਹਦੇ ਨਾਲ ਕੀ ਹੈਗਾ ਕਿ ਜਦੋਂ ਤੁਸੀਂ ਇਸ ਏਰੀਆ ਨੂੰ ਕੰਸਟ੍ਰਿਕਟ ਕਰਦੇ ਹੋ, ਜਿਹੜੀ ਏਅਰ ਹੈਗੀ ਆ ਉਹ ਟਰਾਈ ਕਰਦੀ ਹੈ ਕਿ ਅੰਦਰ ਜਾਣਾ ਹੈ, ਅੰਦਰ ਆਪਣੇ ਲੰਗਸ ਜਾਣ ਲਈ ਜਿਹੜਾ ਹੈਗਾ ਨਾ ਉਹ ਇੱਥੇ ਘੁੰਮਦੀ ਹੈ, ਕਿਉਂਕਿ ਤੁਸੀਂ ਜਿਹੜਾ ਹੈਗਾ ਇਹਨੂੰ ਕੰਸਟ੍ਰਿਕਟ ਕਰ ਦਿੱਤਾ। ਉਹਦੇ ਨਾਲ ਕੀ ਹੈ ਕਿ ਬਹੁਤ ਜ਼ਿਆਦਾ ਪਾਵਰਫੁਲ ਵਾਈਬ੍ਰੇਸ਼ਨ ਕ੍ਰੀਏਟ ਹੁੰਦੀ ਹੈ ਤੇ ਹਵਾ ਜਿਹੜੀ ਹੈਗੀ ਨਾਲ ਗਰਮ ਹੋ ਜਾਂਦੀ। ਜਦੋਂ ਵਾਈਬ੍ਰੇਸ਼ਨ ਕ੍ਰੀਏਟ ਕਰਦੀ ਹੈਗੀ ਹੈ ਤਾਂ ਜਿੰਨੀ ਵੀ ਪ੍ਰੋਬਲਮਸ ਹੁੰਦੀਆਂ ਥਰੋਟ ਰੀਜਨ ਦੀਆਂ ਉਹ ਸਾਰੀਆਂ ਦੂਰ ਹੋ ਜਾਂਦੀਆਂ ਹੈਗੀਆਂ ਜੀ। ਖੈਰ ਉਹ ਤੁਸੀਂ ਦੱਸਿਆ ਸੀਗਾ ਇਹ ਤਾਂ ਹੋ ਗਿਆ, ਅਸੀਂ ਯੋਗਾ ਦੇ ਨਾਲ ਅਸੀਂ ਇਸ ਨੂੰ ਆਪਣੇ ਜਿਹੜੀ ਗਲੇ ਦੀ ਜਿਹੜੀ ਬਲੋਕੇਜ ਨੂੰ ਖੋਲ੍ਹ ਕੇ ਘਰਾੜਿਆਂ ਨੂੰ ਠੀਕ ਕਰ ਸਕਦੇ ਹਾਂ। ਔਰ ਕੋਈ ਐਸੀ ਚੀਜ਼ ਵੀ ਹੈ ਕੋਈ ਆਪਾਂ ਲਗਾਈਏ ਜਿਹਦੇ ਨਾਲ ਅਸੀਂ ਰਾਤੀ ਸੌਣ ਲੱਗੇ ਕੋਈ ਐਸੇ ਕੋਈ ਡ੍ਰੌਪਸ ਪਾ ਲਈਏ, ਕੁਝ ਪਾ ਲਈਏ? ਹਾਂਜੀ, ਜਿਹਦੇ ਨਾਲ ਕਾਫੀ ਜ਼ਿਆਦਾ ਮੈਂ ਗੱਲ ਕੀਤੀ, ਕਾਫੀ ਜ਼ਿਆਦਾ ਦਵਾਈਆਂ ਜਿਹੜੀਆਂ ਬਣ ਚੁੱਕੀਆਂ। ਔਰ ਅਸੀਂ ਖੈਰ ਦੁੱਖ ਵੀ ਹੁੰਦਾ ਕਿ ਅਸੀਂ ਯੋਗ ਨੂੰ ਛੱਡ ਕੇ ਅਸੀਂ ਹਰ ਵੇਲੇ ਉਹ ਦਵਾਈਆਂ ਕੋਲ ਰੱਖਦੇ ਹਾਂ, ਕਿਤੇ ਵੀ ਜਾ ਰਹੇ ਹਾਂ ਅਸੀਂ ਉਹਨੂੰ ਪਾ ਲੈਂਦੇ ਹਾਂ ਤਾਂ ਕਿ ਸਾਡਾ ਸਾਹ ਠੀਕ ਹੋ ਜਾਏ। ਤੇ ਉਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ? ਹਾਂਜੀ, ਇਹਦੇ ਵਿੱਚ ਮੈਂ ਇੱਕ ਦੇਸੀ ਨੁਸਖਾ ਦੱਸਣਾ ਚਾਹਾਂਗਾ ਕਿ ਜਿਹੜੇ ਗਾਏ ਹੈਗੀ ਉਹਦਾ ਇੱਕ ਡ੍ਰੌਪ ਤੁਸੀਂ ਜਿਹੜਾ ਹੈਗਾ ਥੋੜ੍ਹਾ ਜਿਹਾ ਮਤਲਬ ਗਰਮ ਕਰ ਲੈਣਾ, ਘਿਓ ਨੂੰ ਬਹੁਤ ਜ਼ਿਆਦਾ ਗਰਮ ਨਹੀਂ ਕਰਨਾ, ਮਤਲਬ ਥੋੜ੍ਹਾ ਵਾਰਮ ਕਰਨਾ ਉਹਨੂੰ,
ਤੇ ਉਹ ਇੱਕ ਡ੍ਰੌਪ ਤੁਸੀਂ ਲੈਫਟ ਦੇ ਵਿੱਚ ਆਪਣੇ ਨੱਕ 'ਤੇ ਪਾ ਦੇਣਾ, ਇੱਕ ਰਾਈਟ ਦੇ ਵਿੱਚ ਸੌਣ ਤੋਂ ਪਹਿਲਾਂ। ਤੇ ਇਹਦੇ ਨਾਲ ਜਿਹੜਾ ਹੈਗਾ ਸਨੋਰਿੰਗ ਦੀ ਪ੍ਰੋਬਲਮ ਜਿਹੜੀ ਹੈਗੀ ਆ ਕਾਫੀ ਹੱਦ ਤੱਕ ਦੂਰ ਹੋ ਜਾਂਦੀ ਹੈ। ਔਰ ਨੋਟ ਓਨਲੀ ਸਨੋਰਿੰਗ ਪ੍ਰੋਬਲਮ ਬਟ ਇਹਦੇ ਨਾਲ ਤੁਹਾਨੂੰ ਜਿਹੜਾ ਹੈਗਾ ਸਲੀਪਿੰਗ ਡਿਸਆਰਡਰ ਹੈ ਕੋਈ ਜਾਂ ਘੱਟ ਮੈਮਰੀ ਹੈ ਤੁਹਾਡੀ, ਉਹਦੇ ਨਾਲ ਵੀ ਜਿਹੜਾ ਹੈਗਾ ਇਹ ਮੈਮਰੀ ਨੂੰ ਸ਼ਾਰਪ ਕਰਦਾ ਹੈਗਾ, ਪਲੱਸ ਜਿੰਨੇ ਵੀ ਸਲੀਪਿੰਗ ਡਿਸਆਰਡਰਸ ਹੈਗੇ ਆ ਉਹਨੂੰ ਹੈਲਪਫੁਲ ਹੁੰਦਾ ਹੈਗਾ ਦੂਰ ਕਰਨ ਦੇ ਵਿੱਚ। ਕਾਓ ਦਾ ਕੀ, ਪਿਓਰ ਕਾਓ ਦਾ ਕੀ, ਔਰ ਇੱਕ ਡ੍ਰੌਪ ਜਿਹੜਾ ਹੈਗਾ ਸੌਣ ਲੱਗੇ ਲੈਫਟ ਦੇ ਵਿੱਚ, ਇੱਕ ਡ੍ਰੌਪ ਰਾਈਟ, ਜ਼ਿਆਦਾ ਨਹੀਂ, ਇੱਕ ਡ੍ਰੌਪ। ਕੀ ਬਾਤ। ਔਰ ਇਹਦੇ ਨਾਲ ਜਿਵੇਂ ਕਿ ਦੱਸਿਆ ਇਹਨਾਂ ਨੇ ਇਸ ਐਕਸਰਸਾਈਜ਼ ਕਰਨ ਦੇ ਨਾਲ ਉਹ ਤੁਸੀਂ ਰਾਤੀ ਸੌਣ ਲੱਗਿਆ ਗਾਂ ਦਾ ਜਿਹੜਾ ਆਪਣਾ ਘਿਓ ਨੂੰ ਗਰਮ ਕਰਕੇ 2 ਬੂੰਦਾਂ ਆਪਣੇ ਨੱਕ 'ਚ ਪਾ ਕੇ ਸੌਂ ਜਾਓ। ਔਰ ਇਹਦੇ ਨਾਲ ਵੀ ਤੁਹਾਨੂੰ ਦੇਖੋ ਇੱਕ ਸਿੰਪਲ ਕੰਮ ਕਰਨ ਦੇ ਨਾਲ ਅਸੀਂ ਕਿੰਨੀਆਂ ਦਵਾਈਆਂ ਤੋਂ ਔਰ ਕਿੰਨੇ ਖਰਚਿਆਂ ਤੋਂ ਬਚ ਸਕਦੇ ਹਾਂ। ਔਰ ਇੱਕ ਇਹ ਐਸੀ ਐਕਸਰਸਾਈਜ਼ ਹੈ ਕਿ ਜਿਹੜੇ ਕਿ ਲੌਂਗ ਟਰਮ 'ਤੇ ਤੁਹਾਨੂੰ ਕੋਈ ਵੀ ਹੋਰ ਤੁਹਾਨੂੰ ਦਵਾਈ ਖਾਣ ਦੀ ਲੋੜ ਨਹੀਂ, ਤੁਹਾਨੂੰ ਕੋਈ ਆਪਰੇਸ਼ਨ ਕਰਵਾਉਣ ਦੀ ਲੋੜ ਨਹੀਂ, ਔਰ ਤੁਸੀਂ ਆਪਣੀ ਸਿਹਤ ਨੂੰ ਤੰਦਰੁਸਤ ਕਰ ਸਕਦੇ ਹੋ। ਔਰ ਅਗਲਾ ਸਵਾਲ ਮੇਰਾ ਇਹ ਹੈ ਕਿ ਜਿਵੇਂ ਕਿ ਸਾਡੇ ਬੱਚੇ ਜਿਹੜੇ ਟੀਵੀ ਦੇਖਦੇ ਨੇ, ਲੌਂਗ ਟਾਈਮ ਟੀਵੀ ਦੇਖਦੇ ਨੇ, ਅਸੀਂ ਫਟਾਫਟ ਡਾਕਟਰ ਕੋਲ ਜਾ ਕੇ ਅਸੀਂ ਐਨਕ ਲਗਵਾ ਦਿੰਦੇ ਹਾਂ। ਔਰ ਕਾਫੀ ਜ਼ਿਆਦਾ ਅਸੀਂ ਆਈਜ਼ ਨੂੰ, ਸਾਡੇ ਬੱਚੇ ਗੇਮਸ ਖੇਡ ਰਹੇ ਨੇ, ਉਹਨਾਂ ਨੇ ਇੱਕ ਬਟਨ ਫੜਿਆ, ਉਹ ਸਿਰਫ ਉਹ ਬੈਠੇ ਗੇਮਸ ਹੀ ਖੇਡੀ ਜਾ ਰਹੇ ਆ, ਅੱਧਾ ਘੰਟਾ ਉਹਨਾਂ ਨੇ ਆਪਣੇ ਆਈਜ਼ ਦੀ ਮੂਵਮੈਂਟ ਨਹੀਂ ਕਰਦੇ, ਜਿਹਦੇ ਨਾਲ ਸਾਡੀਆਂ ਅੱਖਾਂ 'ਤੇ ਬਹੁਤ ਜ਼ਿਆਦਾ ਜ਼ੋਰ ਵੀ ਪੈਂਦਾ ਹੈ। ਔਰ ਇੱਕੋ ਅਸੀਂ ਹੱਲ ਲੱਭ ਲੈਂਦੇ ਹਾਂ ਕਿ ਫਿਰ ਆਪਰੇਸ਼ਨ ਜਾਂ ਫਿਰ ਅਸੀਂ ਐਨਕ ਲਗਾ ਦਿੰਦੇ ਹਾਂ। ਤਾਂ ਔਰ ਇਹਦੇ ਬਾਰੇ ਕਿ ਅਸੀਂ ਕੋਈ ਸਵੇਰੇ ਉੱਠ ਕੇ 2 4 5 ਮਿੰਟ 10 ਮਿੰਟ ਅਸੀਂ ਐਕਸਰਸਾਈਜ਼ ਕਰੀਏ ਤਾਂ ਕਿ ਸਾਡੀ ਆਈਜ਼ ਜਿਹੜੀਆਂ ਨੂੰ ਠੀਕ ਰਹਿਣ। ਹਾਂਜੀ, ਆਈਜ਼ ਦੀ ਐਕਸਰਸਾਈਜ਼ ਜਿਹੜੀਆਂ ਹੈਗੀਆਂ ਯੋਗਾ ਦੀਆਂ ਬਹੁਤ ਇਫੈਕਟਿਵ ਹੈਗੀਆਂ। ਇਹਦੇ ਵਿੱਚ ਜਿਹੜਾ ਚਸ਼ਮਾ ਹੈਗਾ ਅਗਰ ਕਿਸੇ ਨੂੰ ਲੱਗਿਆ ਹੈਗਾ ਉਹ ਕੰਪਲੀਟਲੀ ਉਤਾਰ ਸਕਦਾ ਹੈਗਾ ਚਸ਼ਮਾ ਜੀ। ਤੇ ਰੈਗੂਲਰ ਐਕਸਰਸਾਈਜ਼ ਯੋਗਾ ਦੀਆਂ ਕਰਨ ਨਾਲ ਜਿਹੜਾ ਹੈਗਾ ਹਮੇਸ਼ਾ ਅੱਖਾਂ ਦੀ ਜਿਹੜੀ ਰੋਸ਼ਨੀ ਹੈਗੀ ਹੈ ਬਿਲਕੁਲ ਐਨ 100% ਕਰੈਕਟ ਰਹੇਗੀ। ਕੁਛ ਐਕਸਰਸਾਈਜ਼ਾਂ ਜਿਹੜੀਆਂ ਬਹੁਤ ਸਿੰਪਲ ਐਕਸਰਸਾਈਜ਼ਾਂ ਜਿਹੜੀਆਂ ਕਿ ਤੁਸੀਂ ਸਿੰਪਲ ਕਿਸੇ ਵੀ ਟਾਈਮ ਬੈਠ ਕੇ ਤੁਸੀਂ ਇਹ 5-7 ਮਿੰਟ ਐਕਸਰਸਾਈਜ਼ਾਂ ਕਰ ਸਕਦੇ ਹੋ। ਠੀਕ ਹੈ ਜੀ। ਪਹਿਲੀ ਐਕਸਰਸਾਈਜ਼ ਜਿਹੜੀ ਹੈਗੀ ਮੈਂ ਤੁਹਾਨੂੰ ਦੱਸ ਰਿਹਾ ਹੈਗਾ ਉਹ ਬੋਲਦੇ ਨਾਸਿਕਰਾ ਦ੍ਰਿਸ਼ਟੀ। ਉਹਦੇ ਵਿੱਚ ਤੁਸੀਂ ਜਿਹੜਾ ਹੈਗਾ ਕੋਈ ਵੀ ਸਿਟਿੰਗ ਪੋਜੀਸ਼ਨ ਲੈ ਕੇ ਆਰਮ ਨੂੰ ਸਿੱਧਾ ਲੈ ਕੇ ਤੁਸੀਂ ਆਪਣੇ ਥੰਬ ਨੂੰ ਜਿਹੜਾ ਹੈਗਾ ਦੇਖਣਾ ਹੈਗਾ। ਉਸ ਤੋਂ ਬਾਅਦ ਤੁਸੀਂ ਜਿਹੜਾ ਹੌਲੀ ਨੋਰਮਲ ਬਰੀਥਿੰਗ ਕਰਦੇ ਹੋਏ ਅੱਖਾਂ ਨੂੰ ਥੰਬ ਤੇ ਹੀ ਫੋਕਸ ਕਰਦੇ ਹੋਏ ਤੁਸੀਂ ਆਪਣੇ ਨੱਕ ਦੇ ਕੋਲ ਲਿਆਉਣਾ। ਉਸ ਤੋਂ ਬਾਅਦ ਫਿਰ ਤੁਸੀਂ ਇਹਨੂੰ ਹੌਲੀ ਪਿੱਛੇ ਲੈ ਜਾਣਾ। ਇਹਨੂੰ ਤੁਸੀਂ 5 ਤੋਂ 7 ਵਾਰ ਜਿਹੜਾ ਹੈਗਾ ਤੁਸੀਂ ਰਿਪੀਟ ਕਰ ਸਕਦੇ ਹੋ। ਇੱਕ ਤਾਂ ਇਹ ਐਕਸਰਸਾਈਜ਼ ਹੈ। ਦੂਸਰੀ ਜਿਹੜੀ ਹੈਗੀ ਆ ਐਕਸਰਸਾਈਜ਼ ਤੁਸੀਂ ਸਾਈਡ ਵਿਊਇੰਗ ਉਹਨੂੰ ਬੋਲਦੇ ਹੈਗੇ ਆ। ਦੋਨੋਂ ਆਰਮਸ ਨੂੰ ਤੁਸੀਂ ਸ਼ੋਲਡਰ ਲੈਵਲ ਤੇ ਜਾ ਕੇ ਫਿੰਗਰਸ ਨੂੰ ਬੰਦ ਕਰਕੇ ਤੇ ਇੰਨਾ ਡਿਸਟੈਂਸ ਰੱਖਣਾ ਹੈਗਾ ਤੁਸੀਂ ਦੋਨੋਂ ਥੰਬਸ ਨੂੰ ਦੇਖ ਸਕੋ ਬਰਾਬਰ ਆਪਣੀ ਡੋਰੀ ਤੇ। ਠੀਕ ਹੈ। ਤੇ ਇਹ ਤੇ ਪਹਿਲਾਂ ਤੁਸੀਂ ਲੈਫਟ ਥੰਬ ਨੂੰ ਦੇਖਣਾ ਹੈਗਾ, ਫਿਰ ਤੁਸੀਂ ਆਪਣੀ ਨਿਗਾਹ ਲੈ ਕੇ ਆਣੀ ਹੈਗੀ ਆ ਸੈਂਟਰ ਆਫ ਦਾ ਆਈਬ੍ਰੋਜ਼। ਠੀਕ ਹੈ। ਉਸ ਤੋਂ ਬਾਅਦ ਫਿਰ ਤੁਸੀਂ ਰਾਈਟ ਥੰਬ ਨੂੰ ਦੇਖਣਾ ਹੈਗਾ, ਫਿਰ ਤੁਸੀਂ ਸੈਂਟਰ ਆਫ ਆਈਬ੍ਰੋਜ਼, ਫਿਰ ਲੈਫਟ ਥੰਬ ਨੂੰ। ਇਸ ਤਰ੍ਹਾਂ ਤੁਸੀਂ ਜਿਹੜਾ ਹੈਗਾ ਇਹਨੂੰ 5 ਤੋਂ 7 ਵਾਰ ਜਿਹੜਾ ਹੈਗਾ ਤੁਸੀਂ ਇਸ ਤਰ੍ਹਾਂ ਰੋਟੇਟ ਕਰਨੀ ਹੈਗੀ ਹੈ। ਲੈਫਟ ਸੈਂਟਰ ਐਂਡ ਰਾਈਟ ਸੈਂਟਰ ਐਂਡ ਲੈਫਟ, ਇਹਨੂੰ ਬੋਲਦੇ ਸਾਈਡ ਵਿਊਇੰਗ। ਤੀਸਰੀ ਜਿਹੜੀ ਐਕਸਰਸਾਈਜ਼ ਹੈਗੀ ਆ ਉਹ ਤੁਸੀਂ ਅਪ ਐਂਡ ਡਾਊਨ ਵਿਊਇੰਗ ਉਹਨੂੰ ਬੋਲਦੇ ਆ। ਉਹ 'ਚ ਵੀ ਆਰਮ ਤੁਸੀਂ ਸਿੱਧੀ ਲੈ ਜਾਣੀ ਹੈਗੀ ਹੈ। ਉਸ ਤੋਂ ਬਾਅਦ ਤੁਸੀਂ ਇਹਨੂੰ ਉੱਤੇ ਲੈ ਕੇ ਆਉਣਾ, ਹੈਡ ਦੀ ਮੂਵਮੈਂਟ ਨਹੀਂ ਰੱਖਣੀ ਹੈਗੀ। ਉਸ ਤੋਂ ਬਾਅਦ ਥੱਲੇ ਲੈ ਕੇ ਸਿਰਫ ਆਈਜ਼ ਮੂਵ ਕਰ ਰਹੇ ਆ। ਆਈਜ਼ ਜਿਹੜੀਆਂ ਹੈਗੀਆਂ ਫੋਕਸਡ ਹੈਗੀਆਂ ਤੁਹਾਡੇ ਥੰਬ ਤੇ, ਜਿੰਨਾ ਤੁਸੀਂ ਥੱਲੇ ਲੈ ਕੇ ਜਾ ਸਕਦੇ ਹੋ ਔਰ ਉੱਤੇ ਲੈ ਕੇ ਜਾ ਸਕਦੇ ਹੋ। ਇਹ ਤੇ ਆਈਜ਼ ਫੋਕਸਡ ਰਹਿਣਗੀਆਂ ਤੁਹਾਡੇ ਥੰਬ ਤੇ। ਤੇ ਚੌਥੀ ਐਕਸਰਸਾਈਜ਼ ਜਿਹੜੀ ਹੈਗੀ ਆ ਆਈਜ਼ ਦੀ ਉਹ ਰੋਟੇਸ਼ਨਲ ਵਿਊਇੰਗ ਉਹਨੂੰ ਬੋਲਦੇ ਆ। ਉਹ ਜਿਹੜਾ ਹੈਗਾ ਤੁਸੀਂ ਇਸ ਤਰ੍ਹਾਂ ਰੋਟੇਟ ਕਰਨਾ ਹੈਗਾ, ਗੋਲ ਘੁਮਾਉਣਾ ਹੈਗਾ, ਕਲੌਕਵਾਈਜ਼ ਔਰ ਕਾਊਂਟਰ ਕਲੌਕਵਾਈਜ਼ ਦੋਨੇ। ਔਰ ਜਿਹੜੀ ਨਿਗਾਹ ਹੈਗੀ ਆ ਉਹ ਤੁਸੀਂ ਆਪਣੇ ਥੰਬ ਤੇ ਰੱਖਣੀ ਹੈਗੀ ਆ। ਇਹ ਜਿੰਨੀਆਂ ਵੀ ਐਕਸਰਸਾਈਜ਼ਾਂ ਮੈਂ ਤੁਹਾਨੂੰ ਦੱਸ ਰਿਹਾ ਹੈਗੀਆਂ, ਜੇ ਕਿਸੇ ਨੂੰ ਆਪਣੇ ਅੱਖਾਂ ਦੀ ਕੋਈ ਪ੍ਰੋਬਲਮ ਹੈਗੀ ਆ, ਗਲੂਕੋਮਾ ਹੈ, ਕੈਟਰੈਕਟ ਦੀ ਪ੍ਰੋਬਲਮ ਹੈਗੀ ਆ, ਹੋਰ ਕਿਸੇ ਪ੍ਰੋਬਲਮ ਹੈਗੀ ਆ, ਉਸ ਬੰਦੇ ਨੂੰ ਪਹਿਲਾਂ ਆਈ ਸਪੈਸ਼ਲਿਸਟ ਨੂੰ ਕੰਸਲਟ ਕਰਨਾ ਚਾਹੀਦਾ ਹੈਗਾ। ਬਾਕੀ ਜੇ ਕਿਸੇ ਨੂੰ ਚਸ਼ਮੇ ਲੱਗੇ ਹੋਏ ਕਿ ਉਹਨਾਂ ਲਈ ਇਹ ਐਕਸਰਸਾਈਜ਼ ਜਿਹੜੀ ਹੈਗੀ ਆ ਬਹੁਤ ਹੀ ਹੈਲਪਫੁਲ ਹੈਗੀ ਹੈ। ਜਿਸ ਤਰ੍ਹਾਂ ਕਲੌਕਵਾਈਜ਼, ਕਾਊਂਟਰ ਕਲੌਕਵਾਈਜ਼ ਘੁਮਾ ਲੈਣਾ। ਜਦੋਂ ਵੀ ਤੁਹਾਨੂੰ ਲੱਗੇ ਕਿ ਅੱਖਾਂ ਟੈਨਸ਼ਨ ਬਣ ਗਈ ਹੈਗੀ ਹੈ, ਐਕਸਰਸਾਈਜ਼ ਕਰਦੇ ਹੋਏ ਤੁਸੀਂ ਆਪਣੇ ਪਾਮਸ ਨੂੰ ਰਬ ਕਰਨਾ ਔਰ ਇਹਨੂੰ ਤੁਸੀਂ ਆਈਸ ਤੱਕ, ਇਹਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਰਿਲੈਕਸੇਸ਼ਨ ਮਿਲੇਗੀ। ਇਹ ਜਿਹੜੇ ਪਾਮਿੰਗ ਹੈਗੀ ਆ ਇਹ ਕਦੋਂ ਵੀ ਤੁਸੀਂ ਕਰ ਸਕਦੇ ਹੈਗੇ ਆ ਡਿਊਰਿੰਗ ਡੇ ਟਾਈਮ। ਜੇ ਤੁਸੀਂ ਅੱਖਾਂ ਦੀ ਐਕਸਰਸਾਈਜ਼ ਹੋਰ ਨਹੀਂ ਵੀ ਕਰ ਸਕਦੇ, ਕੋਈ ਨਹੀਂ ਕਿ ਖਾਣਾ ਖਾਦਾ ਨਹੀਂ ਖਾਦਾ ਨਾ, ਇਹ ਤੁਸੀਂ ਕਦੋਂ ਵੀ ਤੁਸੀਂ ਕਿੰਨੇ ਮਿੰਟ ਵੀ ਕਰ ਸਕਦੇ ਹੋ, 2 4 5 ਮਿੰਟ ਅਸੀਂ ਕਰ ਸਕਦੇ ਹਾਂ। ਹਾਂਜੀ, 10 ਤੋਂ 15 ਮਿੰਟ ਕਰ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਹੈਗੀ ਆ। ਉਸ ਤੋਂ ਬਾਅਦ ਤੁਸੀਂ ਇਹਨੂੰ ਅੱਖਾਂ ਨੂੰ ਜਿਹੜਾ ਹੈਗਾ
ਦੂਰ ਦੇਖਣਾ ਕੋਈ ਚੀਜ਼ ਨੂੰ ਔਰ ਨੇੜੇ ਲੈ ਕੇ ਆਉਣਾ ਨੱਕ ਤੇ ਕਨਸਟੈਂਟਲੀ 10 ਫੁੱਟ 15 ਫੁੱਟ ਦੇ ਡਿਸਟੈਂਸ ਤੇ ਕੋਈ ਵੀ ਆਬਜੈਕਟ ਹੈਗਾ ਉਹਨੂੰ ਤੁਸੀਂ ਫੋਕਸ ਕਰ ਲੈਣਾ ਉਸ ਤੋਂ ਬਾਅਦ ਤੁਸੀਂ ਆਪਣੇ ਨੱਕ ਤੇ ਲਿਆਣਾ ਹੈਗਾ ਇਹਨੂੰ ਤੁਸੀਂ 5-7 ਵਾਰ ਕਰਨਾ ਹੈਗਾ ਫਿਰ ਤੁਸੀਂ ਜਿਹੜਾ ਹੈਗਾ ਅੱਖਾਂ ਨੂੰ ਕਲੌਕਵਾਈਜ਼ ਔਰ ਕਾਊਂਟਰ ਕਲੌਕਵਾਈਜ਼ ਘੁਮਾਉਣਾ ਹੈਗਾ ਤੁਸੀਂ ਲੈਫਟ ਸਾਈਡ ਤੇ ਲੈ ਜਾਣਾ ਫਿਰ ਹੌਲੀ ਹੌਲੀ ਉੱਤੇ ਲੈ ਜਾਣਾ ਰਾਈਟ ਤੇ ਡਾਊਨ ਲੈਫਟ ਅਪ ਰਾਈਟ ਐਂਡ ਡਾਊਨ ਵਿਦਆਊਟ ਮੇਕਿੰਗ ਹੈਡ ਮੂਵਮੈਂਟ ਕਿ ਤੁਹਾਡੇ ਕਹਿੰਦਾ ਮਤਲਬ ਕਿ ਸਾਡੀ ਆਪਣੀ ਆਈਜ਼ ਨੂੰ ਤੁਸੀਂ ਸ਼ਾਰਟ ਵਿਜ਼ਨ ਤੇ ਲੌਂਗ ਵਿਜ਼ਨ ਤੇ ਲੈਫਟ ਤੋਂ ਰਾਈਟ ਤੇ ਉਹਨੂੰ ਪ੍ਰੋਪਰ ਉਹਦੀ ਮੂਵਮੈਂਟ ਕਰਾਓ ਤਾਂ ਕਿ ਤੁਹਾਡਾ ਜਿਹੜਾ ਵਿਜ਼ਨ ਜਿਹੜਾ ਹੋਰ ਖੁੱਲ ਸਕੇ ਔਰ ਉਹਦੀ ਜਿਹੜੀਆਂ ਔਰ ਖੈਰ ਸਮਾਂ ਖੈਰ ਬਹੁਤ ਜਲਦੀ ਬੀਤ ਜਾਂਦਾ ਹੈ। ਖੈਰ ਸਾਡੀਆਂ ਟੌਪਿਕ ਅਸੀਂ ਅਗਲੇ ਪ੍ਰੋਗਰਾਮ 'ਚ ਫਿਰ ਅਸੀਂ ਤੁਹਾਨੂੰ ਬਹੁਤ ਵਧੀਆ ਜਾਣਕਾਰੀ ਦੇਵਾਂਗੇ ਔਰ ਤੇ ਸਟੂਡੀਓ 'ਚ ਆਏ ਤੁਹਾਡਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਔਰ ਤੁਹਾਡੀ ਨਵੀਂ ਲੋਕੇਸ਼ਨ ਜਿਹੜੀ ਖੁੱਲੀ ਉਹਦੀ ਵੀ ਤੁਹਾਨੂੰ ਵਧਾਈ ਦੇਣਾ ਚਾਹੁੰਦਾ ਬਹੁਤ ਜ਼ਿਆਦਾ ਔਰ ਤੁਸੀਂ ਆਪਣਾ ਫੋਨ ਨੰਬਰ ਸਾਨੂੰ ਜ਼ਰੂਰ ਦੱਸੋ ਲੋਕੇਸ਼ਨ ਦਾ ਐਡਰੈਸ ਜ਼ਰੂਰ ਦਿਓ। ਹਾਂਜੀ ਫੋਨ ਨੰਬਰ ਹੈਗਾ ਜੀ 9058662485 905 866 2485 ਤੇ ਇੱਕ ਅਸੀਂ ਨਵੀਂ ਲੋਕੇਸ਼ਨ ਖੋਲੀ ਹੈਗੀ ਆ ਸਟੀਲ ਐਂਡ ਰਦਰਫੋਰਡ ਦੇ ਇੰਟਰਸੈਕਸ਼ਨ ਦੇ ਕੋਲ ਬ੍ਰਾਂਪਟਨ ਦੇ ਵਿੱਚ 181 ਰਦਰਫੋਰਡ ਰੋਡ ਸਾਊਥ ਯੂਨਿਟ 1 ਇਸ ਲੋਕੇਸ਼ਨ ਤੇ ਐਵਰੀ ਵੀਕ 17 ਸਾਡੀਆਂ ਕਲਾਸਾਂ ਚੱਲ ਰਹੀਆਂ ਹੈਗੀਆਂ ਹੌਟ ਯੋਗਾ ਦੀਆਂ ਪਿਲਾਟਿਸ ਦੀਆਂ ਔਰ ਫਿਊਜ਼ਨ ਕਲਾਸਾਂ ਚੱਲ ਰਹੀਆਂ ਹੈਗੀਆਂ ਤੇ ਅਸੀਂ ਸਪੈਸ਼ਲ ਪੈਕੇਜ ਵੀ ਆਫਰ ਕਰ ਰਹੇ ਹੈਗੇ ਆ ਜਿਹੜੇ ਕੋਈ ਨਵੇਂ ਮੈਂਬਰ ਆ ਰਹੇ ਹੈਗੇ ਆ ਉਹ ਸਪੈਸ਼ਲ ਪੈਕੇਜ ਹੈ ਨਵੀਂ ਲੋਕੇਸ਼ਨ ਦੇ ਲਈ ਵੀ ਔਰ ਪੁਰਾਣੀ ਲੋਕੇਸ਼ਨ ਦੇ ਵੀ ਹੈ ਅਗਰ ਕੋਈ ਨਵਾਂ ਮੈਂਬਰ ਹੈਗਾ ਪੁਰਾਣੀ ਲੋਕੇਸ਼ਨ ਸਾਡੀ ਪਟੋਸਾ ਡਰਾਈਵ ਤੇ ਹੈਗੀ ਹੈ ਵਿਲੀਅਮਸ ਪਾਰਕਵੇ ਔਰ ਚਿੰਗੋਜ਼ੀ ਦੇ ਇੰਟਰਸੈਕਸ਼ਨ ਤੇ ਔਰ ਇੱਕ ਵਾਰੀ ਫਿਰ ਤੁਹਾਡਾ ਮੈਂ ਬਹੁਤ ਧੰਨਵਾਦ ਕਰਦਾ ਸਮਾਂ ਕੱਢਿਆ ਬਹੁਤ ਥੈਂਕ ਯੂ ਰਘਵੀਰ ਜੀ ਥੈਂਕ ਯੂ ਸਾਰੇ ਦਰਸ਼ਕਾਂ ਨੂੰ ਨਮਸਕਾਰ ਅਗਲੇ ਹਫਤੇ ਸੇਮ ਟਾਈਮ ਤੇ ਫਿਰ ਮਿਲਾਂਗੇ ਭੁੱਲਾਂ ਚੁੱਕਾਂ ਦੀ ਮਾਫੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। this